हेलो नमस्ते सत श्री अकाल, मैं हाँ थोड़े नाल मुस्कान शर्मा ते लेके हाजिर हाँ प्रोग्राम स्पाइसी रील्स जिते गलबात करांगे बॉलीवुड पॉलीवुड दियां कुछ खास खबरां ते यानी कि कौन कितने स्पॉट होया किस दा जन्म दिन आओ पौने इना ते कारण हमेशा ही अपने स्टाइलिश अवतारा करके जाने जाते हैं। उतें ही कार्तिक आर्यन का 2024 और 2025 का शेड्यूल फुल पैक्ड हो गया है जिथे कबीर खान तो लैके करण जौहर और अनीस बाजमी जहे निर्देशकों के नाल काम करते हुए नजर आएंगे और सिनेमाघर के धमाल मचाएंगे। तुम दस दिए कार्तिक आर्यन ने कॉमेडी रोल्स तो लैके सीरीयस रोल्स हर किसी के स्क्रीन के उपर अपना जलवा बिखेरिया है और इस बार हुण कार्तिक आर्यन जल्द ही स्क्रीन के उपर सानू डॉन के किरदार नज़र आने वाले ने। तो दस दिए कैसल जिंदगी दे विच अंडरवर्ल्ड डॉन साउथ के दुश्मन रहे एक शख्स का किरदार निभाते हुए सानू देखने मिलेंगे। इस बारे अगे डिटेल दे विच गल करांगे, अस दसांगे कि किस फिल्म दे विच सानू देखने मिलेंगे। उत्थे ही जापान की लेटेस्ट अपडेट की गल कर लैने हाँ, तो हाल ही दे विच मुंबई एयरपोर्ट पर स्पॉट किया गया क्योंकि भूल भुलैया 3 की शूटिंग दे विच काफ़ी इस समय बिजी ने। आओ सबसे पहले देख लैने उन्हां दी यह स्पॉट वीडियो। कार्तिक आर्यन इन दिनों अपनी फिल्म भूल भुलैया 3 की शूटिंग दे विच काफ़ी बिजी ने। हाल ही दे विच कार्तिक आर्यन ने फिल्म भूल भुलैया 3 के सैट तो एक तस्वीर भी साझा की थी। इस तस्वीर दे विच कार्तिक आर्यन सानू एक्ट्रेस तृप्ति डिमरी के नाल काम करते हुए नज़र आ रहे सन। उत्ते ही जल्द ही कार्तिक आर्यन सानू विशाल भारद्वाज की हुसैन उस्तरा के उपर बन रही फिल्म के नाल काम करते हुए नज़र आएंगे। जब आप उन्होंने लेटेस्ट अपडेट की गल कर लें हाँ, तो हाल ही दे विच अपनी फिल्म भूल भुलैया 3 की शूटिंग का शेड्यूल खत्म करके हुण वापस मुंबई परतते हुए उन्होंने स्पॉट किया गया। स्टाइलिश अंदाज मुंबई एयरपोर्ट से स्पॉट हुए कार्तिक आर्यन की वीडियो सोशल मीडिया से खूब वायरल हो रही है। उत्थे ही उन्होंने आने वाली फिल्म में लैके एक नवी अपडेट सामने आ रही है। कार्तिक आर्यन एक फिल्म के सानू अहम रोल निभाते हुए नजर आएंगे। तो दस दिए कि हुसैन उस्तरा यानी विशाल भारद्वाज की फिल्म हुसैन उस्तरा के सानू कार्तिक आर्यन देखने को मिल सकते हैं। कार्तिक आर्यन का नाम एक तो बाद एक फिल्मों के नाल जुड़ रहा है। कई दिनों तो खबर चल रही है कि कार्तिक आर्यन डायरेक्टर विशाल भारद्वाज के नाल काम करने वाले ने। इस नूं लैके एक पत्रकार दे वल्लों ट्विटर हैंडल ते जानकारी दित्ती गई जिस दे विच दस्या गया सी कि कार्तिक आर्यन विशाल भारद्वाज की अपकमिंग फिल्म डॉन हुसैन उस्तरा दे विच एक अहम रोल निभाते हुए नजर आएंगे। फिल्म की शूटिंग 2024 के सितंबर महीने के शुरू की जाएगी पर इस नूं लैके अजे तक कोई ऑफिशियल कन्फर्मेशन सामने नहीं आई है। मनिया जा रहा है कि विशाल भारद्वाज जल्द ही इस फिल्म नूं लैके एक इंपोर्टेंट ऐलान कर सकते हैं। विशाल भारद्वाज जी इस अपकमिंग फिल्म तो अलावा कार्तिक आर्यन के कोल होर भी कई बेहतरीन फिल्मां ने। कार्तिक आर्यन भूल भुलैया 3 दे विच सानू तृप्ति डिमरी दे नाल काम करते हुए नजर आ रहे हैं। इस तो अलावा कार्तिक आर्यन कबीर खान के डायरेक्टर की अपकमिंग मूवी चंदू चैंपियन दे विच बॉक्स ऑफिस के उपर धमाल मचाएंगे। कार्तिक आर्यन के डॉन के रोल का सारियां नू इंतजार है कि कार्तिक आर्यन साउथ इंडस्ट्री दे विच डॉन के रोल दे विच किवें जलवा बिखेरेंगे।
ਅਜਿਹੀ ਅਭਿਨੇਤਰੀ ਹੈ ਜਿਸਨੇ ਆਪਣੀ ਅਦਾਕਾਰੀ ਦੇ ਨਾਲ ਸਿਨੇਮਾ ਕਰਨ ਦੇ ਵਿੱਚ ਅੱਜ ਕੱਲ੍ਹ ਧਮਾਲ ਮਚਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਕ੍ਰਿਤੀ ਸੈਨਨ ਤੱਬੂ ਅਤੇ ਕਰੀਨਾ ਕਪੂਰ ਦੀ ਫਿਲਮ ਕਰੂਵ ਸਿਨੇਮਾ ਕਰਨ ਦੇ ਵਿੱਚ ਧਮਾਲ ਮਚਾ ਰਹੀ ਹੈ। ਉੱਥੇ ਹੀ ਹਾਲ ਹੀ ਦੇ ਵਿੱਚ ਆਪਣੇ ਫੈਨਸ ਨੂੰ ਮਿਲਣ ਦੇ ਲਈ ਕ੍ਰਿਤੀ ਸੈਨਨ ਸਾਨੂੰ ਸਿਨੇਮਾ ਘਰ ਦੇ ਵਿੱਚ ਪਹੁੰਚ ਕੇ ਦਿਖਾਈ ਦਿੱਤੀ, ਪਰ ਇਸ ਸਮੇਂ ਉਸ ਨੂੰ ਉੱਥੇ ਜਾ ਕੇ ਮਾਫੀ ਕਿਉਂ ਮੰਗਣੀ ਪਈ ਇਸ ਬਾਰੇ ਅੱਗੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਰ ਆਓ ਸਭ ਤੋਂ ਪਹਿਲੇ ਦੇਖ ਲੈਂਦੇ ਹਾਂ ਕ੍ਰਿਤੀ ਸੈਨਨ ਦੀ ਇਹ ਸਪੋਟਡ ਵੀਡੀਓ। हर किसी दी जुबान ते क्रू दा नाम है। हर शहर दे विच थिएटर्स क्रू दी स्क्रीनिंग ते भरे हुए ने। अजिहे दे विच दिव्या यानी कृति सैनन अपने फैंस दा रिएक्शन जानन दे लई थिएटर दे विच पहुंची। ਐਤਵਾਰ ਦੇ ਦਿਨ ਇੰਸਟਾਗ੍ਰਾਮ ਤੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਜਿਸ ਦੇ ਵਿੱਚ ਅਭਿਨੇਤਰੀ ਕਰੂ ਦੇ ਦਰਸ਼ਕਾਂ ਦਾ ਰਿਐਕਸ਼ਨ ਜਾਣਨ ਦੇ ਲਈ ਥੀਏਟਰ ਪਹੁੰਚਦੀ ਸਾਨੂੰ ਦਿਖਾਈ ਦਿੱਤੀ। ਖੂਬ ਸਾਰੀਆਂ ਗੱਲਾਂ ਉਹਨੇ ਦਰਸ਼ਕਾਂ ਦੇ ਨਾਲ ਕੀਤੀਆਂ। ਇੰਨਾ ਹੀ ਨਹੀਂ, ਇਸ ਦੌਰਾਨ ਕ੍ਰਿਤੀ ਸੈਨਨ ਨੂੰ ਦਰਸ਼ਕਾਂ ਦੇ ਵਿੱਚ ਇੱਕ ਪਾਇਲਟ ਵੀ ਮਿਲੇ ਅਤੇ ਜਿਸ ਤੋਂ ਬਾਅਦ ਅਭਿਨੇਤਰੀ ਸਾਨੂੰ ਉਸ ਪਾਇਲਟ ਦੇ ਨਾਲ ਮਸਤੀ ਮਜ਼ਾਕ ਕਰਦੀ ਅਤੇ ਮਾਫ਼ੀ ਮੰਗਦੀ ਹੋਈ ਦਿਖਾਈ ਦਿੱਤੀ। ਵੀਡੀਓ ਦੇ ਕੈਪਸ਼ਨ ਦੇ ਵਿੱਚ ਲਿਖਿਆ ਸੀ, ਉਹ ਹੱਸਦੇ ਨੇ, ਮੈਂ ਮੁਸਕਰਾਇਆ, ਇਹ ਪਿਆਰ ਮੇਰੇ ਪੂਰੇ ਕਰੂ ਦੇ ਲਈ। ਦੇਵੀਓ ਉਡਾਨ ਭਰ ਲਈ ਗਈ ਹੈ ਅਤੇ ਪਿਆਰ ਅਤੇ ਹਸੀ ਦੇ ਨਾਲ ਭਰੀ ਹੋਈ ਇਹ ਉਡਾਨ ਹੈ। ਉੱਥੇ ਜੇ ਆਪਾਂ ਫਿਲਮ ਕਰੂ ਦੀ ਕਾਸਟ ਦੀ ਗੱਲ ਕਰ ਲੈਂਦੇ ਹਾਂ ਤਾਂ ਕਰੂ ਦੇ ਵਿੱਚ ਕਰੀਨਾ ਕਪੂਰ, ਤੱਬੂ ਅਤੇ ਕ੍ਰਿਤੀ ਸੈਨਨ ਤੋਂ ਇਲਾਵਾ ਦਿਲਜੀਤ ਦੋਸਾਂਝ ਅਤੇ ਕਾਮੇਡੀਅਨ ਕਪਿਲ ਸ਼ਰਮਾ ਸਾਨੂੰ ਆਪਣੀ ਅਦਾਕਾਰੀ ਦਾ ਜਲਵਾ ਵਿਖੇਰਦੇ ਹੋਏ ਨਜ਼ਰ ਆ ਰਹੇ ਨੇ। ਫਿਲਮ ਦਾ ਨਿਰਦੇਸ਼ਨ ਰਾਜੇਸ਼ ਏ ਕ੍ਰਿਸ਼ਨਨ ਨੇ ਕੀਤਾ ਹੈ। ਇਸ ਨੂੰ ਬਾਲਾਜੀ ਟੈਲੀਫਿਲਮਸ ਅਤੇ ਅਨਿਲ ਕਪੂਰ ਐਂਡ ਕਮਿਊਨੀਕੇਸ਼ਨ ਨੈਟਵਰਕ ਦੇ ਬੈਨਰ ਤਲੇ ਬਣਾਇਆ ਗਿਆ ਹੈ। ਉੱਥੇ ਫਿਲਮ ਦੀ ਕਹਾਣੀ ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਜੈਸਮਿਨ ਯਾਨੀ ਕਰੀਨਾ ਕਪੂਰ, ਦਿਵਿਆ ਰਾਣਾ ਯਾਨੀ ਕ੍ਰਿਤੀ ਸੈਨਨ ਅਤੇ ਗੀਤਾ ਯਾਨੀ ਤੱਬੂ ਨਜ਼ਰ ਆ ਰਹੀਆਂ ਨੇ। ਕੋਹੀਨੂਰ ਨਾਮ ਏਅਰਲਾਈਨਸ ਦੇ ਵਿੱਚ ਉਹ ਕੰਮ ਕਰਦੀਆਂ ਨੇ। ਤਿੰਨਾਂ ਦੇ ਸੁਪਨੇ ਕਾਫੀ ਵੱਡੇ ਨੇ ਪਰ ਜੇਬ ਖਾਲੀ ਹੈ। ਇੱਕ ਦਿਨ ਤਿੰਨਾਂ ਦੇ ਇੱਕ ਸੀਨੀਅਰ ਦਾ ਗੋਲਡ ਤਸਕਰੀ ਕਰਨ ਬਾਰੇ ਇਹਨਾਂ ਤਿੰਨਾਂ ਨੂੰ ਪਤਾ ਲੱਗਦਾ ਹੈ ਅਤੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਇਹ ਤਿੰਨੋਂ ਇਸ ਅਵੈਧ ਧੰਦੇ ਦੇ ਵਿੱਚ ਪੈ ਜਾਂਦੀਆਂ ਨੇ। ਖੂਬ ਪੈਸਾ ਕਮਾਇਆ ਜਾਂਦਾ ਹੈ ਇਹਨਾਂ ਦੇ ਵੱਲੋਂ, ਪਰ ਜਲਦ ਹੀ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਅਤੇ ਇਸ ਤੋਂ ਬਾਅਦ ਕੀ ਹੁੰਦਾ ਹੈ ਇਸ ਲਈ ਤਾਂ ਤੁਹਾਨੂੰ ਫਿਲਮ ਹੀ ਦੇਖਣੀ ਪਵੇਗੀ। ਆਪਣੀ ਫਿਲਮ ਕਰੂ ਕਰਕੇ ਸੋਸ਼ਲ ਮੀਡੀਆ ਤੇ ਅਤੇ ਸਿਨੇਮਾ ਘਰਾਂ ਦੇ ਵਿੱਚ ਛਾਈ ਹੋਈ ਹੈ। ਕਰੂ ਦਾ ਜਲਵਾ ਸਾਨੂੰ ਵੱਡੇ ਪਰਦੇ ਤੇ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਹੀ ਹੁਣ ਕਰੂ ਦੀ ਸ਼ੂਟਿੰਗ ਕਰਨ ਤੋਂ ਬਾਅਦ ਕਰੀਨਾ ਆਪਣੇ ਪਰਿਵਾਰ ਦੇ ਨਾਲ ਛੁੱਟੀਆਂ ਮਨਾਉਣ ਦੇ ਲਈ ਮੁੰਬਈ ਤੋਂ ਰਵਾਨਾ ਹੋ ਗਈ ਸੀ ਅਤੇ ਹੁਣ ਵਾਪਸ ਮੁੰਬਈ ਪਰਤ ਗਈ, ਜਿਸਦੇ ਚਲਦੇ ਉਸ ਨੂੰ ਮੁੰਬਈ ਏਅਰਪੋਰਟ ਤੇ ਸਪੋਟ ਕੀਤਾ ਗਿਆ। ਇਸ ਦੌਰਾਨ ਕਰੀਨਾ ਕਪੂਰ ਦੇ ਨਾਲ ਸਾਨੂੰ ਉਸਦਾ ਪੂਰਾ ਪਰਿਵਾਰ ਯਾਨੀ ਸੈਫ ਅਲੀ ਖਾਨ, ਤੈਮੂਰ ਅਤੇ ਜੇ ਦੇਖਣ ਨੂੰ ਮਿਲੇ। ਸਾਰਿਆਂ ਦੇ ਹੀ ਲੁੱਕ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕੀਤੇ ਜਾ ਰਹੇ ਨੇ। ਆਓ ਸਭ ਤੋਂ ਪਹਿਲੇ ਦੇਖ ਲੈਂਦੇ ਹਾਂ ਕਰੀਨਾ ਕਪੂਰ ਦੀ ਇਹ ਸਪੋਟਿੰਗ ਵੀਡੀਓ।
ਇਕੱਠੇ ਸਪੋਰਟ ਹੋ ਜਾਵੇ ਤਾਂ ਵੀਡੀਓ ਵਾਇਰਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਉੱਥੇ ਜੇ ਆਪਾਂ ਮਿਸਿਸ ਖਾਨ ਦੀ ਗੱਲ ਕਰ ਲੈਂਦੇ ਹਾਂ, ਯਾਨੀ ਕਰੀਨਾ ਕਪੂਰ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਆਪਣੀ ਫਿਲਮ ਕਰੂ ਨੂੰ ਲੈ ਕੇ ਉਹ ਖੂਬ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਕਰੂ ਫਿਲਮ ਸਿਨੇਮਾ ਘਰਾਂ ਦੇ ਵਿੱਚ ਹਾਲ ਹੀ ਦੇ ਵਿੱਚ ਰਿਲੀਜ਼ ਕੀਤੀ ਗਈ ਅਤੇ ਇਸ ਨੂੰ ਇੱਕ ਤੋਂ ਵੱਧ ਇੱਕ ਰਿਵਿਊਜ਼ ਮਿਲ ਰਹੇ ਨੇ ਅਤੇ ਖੂਬ ਇਸ ਨੂੰ ਪਸੰਦ ਵੀ ਕੀਤਾ ਜਾ ਰਿਹਾ ਹੈ। ਉੱਥੇ ਹੀ ਓਪਨਿੰਗ ਡੇ 'ਤੇ ਹੀ ਇਸ ਦੀ ਬਿਹਤਰੀਨ ਕਮਾਈ ਸਾਨੂੰ ਦੇਖਣ ਨੂੰ ਮਿਲੀ ਸੀ। ਸੈਂਸੈਕਸ ਦੀ ਰਿਪੋਰਟ ਦੇ ਮੁਤਾਬਕ ਫਿਲਮ ਕਰੂ ਨੇ ਆਪਣੇ ਓਪਨਿੰਗ ਡੇ 'ਤੇ 10.28 crore ਦਾ ਕਲੈਕਸ਼ਨ ਕੀਤਾ। ਉੱਥੇ ਹੀ ਵਰਲਡ ਵਾਈਡ ਇਸ ਦਾ ਕਲੈਕਸ਼ਨ 20.7 crore ਰੁਪਏ ਦਾ ਹੋਇਆ ਹੈ। ਸਿਨੇਮਾ ਘਰਾਂ ਦੇ ਵਿੱਚ ਹਿੰਦੀ ਭਾਸ਼ਾ ਦੇ ਵਿੱਚ ਇਸ ਫਿਲਮ ਨੇ ਕੁੱਲ 26.34% ਦੀ ਕਮਾਈ ਕੀਤੀ ਹੈ ਅਤੇ ਸਾਲ 2024 ਦੀ ਸਭ ਤੋਂ ਵੱਡੀ ਓਪਨਿੰਗ ਕਰਨ ਵਾਲੀ ਇਹ ਤੀਸਰੀ ਫਿਲਮ ਬਣ ਗਈ ਹੈ। ਉਸ ਤੋਂ ਬਾਅਦ ਪਹਿਲੇ ਅਤੇ ਦੂਜੇ ਨੰਬਰ 'ਤੇ ਰਿਤਿਕ ਰੋਸ਼ਨ ਦੀ ਫਾਈਟਰ ਅਤੇ ਅਜੇ ਦੇਵਗਨ ਦੀ ਸ਼ੈਤਾਨ ਸਨ ਅਤੇ ਹੁਣ ਕਰੂ ਵੀ ਉਸ ਲਿਸਟ ਦੇ ਵਿੱਚ ਸ਼ਾਮਲ ਹੋ ਗਈ ਹੈ। ਕਰੂ ਜਿੱਥੇ ਖੂਬ ਧਮਾਲ ਮਚਾ ਰਹੀ ਹੈ ਉੱਥੇ ਹੀ ਕਰੀਨਾ ਆਪਣੇ ਪਰਿਵਾਰ ਦੇ ਨਾਲ ਛੁੱਟੀਆਂ ਮਨਾਉਣ ਦੇ ਲਈ ਗਈ ਸੀ, ਜਿਸ ਦੇ ਚੱਲਦੇ ਉਸਨੂੰ ਹੁਣ ਵਾਪਸ ਮੁੰਬਈ ਪਰਤਦੇ ਹੋਏ ਏਅਰਪੋਰਟ 'ਤੇ ਸਪੋਟ ਕੀਤਾ ਗਿਆ ਆਪਣੇ ਪੂਰੇ ਪਰਿਵਾਰ ਦੇ ਨਾਲ। ਸਾਨੂੰ ਇਸ ਸਮੇਂ ਉਹ ਦੇਖਣ ਨੂੰ ਮਿਲੀ। ਜੇ ਆਪਾਂ ਇਹਨਾਂ ਸਾਰਿਆਂ ਦੇ ਲੁੱਕ ਦੀ ਗੱਲ ਕਰ ਲੈਂਦੇ ਹਾਂ ਤਾਂ ਕਰੀਨਾ ਕਪੂਰ ਸਾਨੂੰ ਆਲ ਡੈਨਿਮ ਲੁੱਕ ਦੇ ਵਿੱਚ ਨਜ਼ਰ ਆ ਰਹੀ ਹੈ। ਉਸਨੇ ਵਾਈਟ ਕਲਰ ਦੀ ਟੀ ਸ਼ਰਟ ਦੇ ਉੱਪਰ ਡੈਨਿਮ ਜੈਕਟ ਅਤੇ ਬੈਗੀ ਡੈਨਿਮ ਪੈਂਟਸ ਪਹਿਨੀਆਂ ਨੇ। ਉੱਥੇ ਹੀ ਸੈਫ ਅਲੀ ਖਾਨ ਸਾਨੂੰ ਬਲੂ ਕਲਰ ਦੀ ਟੀ ਸ਼ਰਟ ਅਤੇ ਸਿੰਪਲ ਬਲੂ ਪੈਂਟਸ ਦੇ ਵਿੱਚ ਨਜ਼ਰ ਆ ਰਹੇ ਨੇ। ਦੋਵਾਂ ਦੇ ਹੀ ਕੈਜੂਅਲ ਲੁੱਕ ਦੇਖਣ ਵਾਲੇ ਸਨ। ਉੱਥੇ ਹੀ ਤੈਮੂਰ ਨੇ ਜਿੱਥੇ ਸੈਫ ਅਲੀ ਖਾਨ ਦਾ ਹੱਥ ਫੜਿਆ ਹੋਇਆ ਸੀ ਉੱਥੇ ਹੀ ਜੇ ਪਹਿਲੇ ਸਾਨੂੰ ਕਰੀਨਾ ਕਪੂਰ ਦਾ ਹੱਥ ਫੜੇ ਚੱਲਦੇ ਨਜ਼ਰ ਆਏ ਅਤੇ ਬਾਅਦ 'ਚੋਂ ਉਸ ਤੋਂ ਬਾਅਦ ਉਹ ਆਪਣੀ ਨੈਨੀ ਦੇ ਨਾਲ ਸਾਨੂੰ ਚੱਲਦੇ ਦੇਖਣ ਨੂੰ ਮਿਲੇ। ਕਰੀਨਾ ਕਪੂਰ ਦੇ ਇਸ ਸਮੇਂ ਡੈਨਿਮ ਜੈਕਟ ਦੇ ਉੱਪਰ ਕਰੂ ਨਾਮ ਲਿਖਿਆ ਹੋਇਆ ਸੀ ਜੋ ਕਿ ਉਸਦੀ ਇਸ ਫਿਲਮ ਨੂੰ ਖੂਬ ਹਾਈਲਾਈਟ ਕਰ ਰਿਹਾ ਸੀ। ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਜਿੱਥੇ ਸਾਊਥ ਇੰਡਸਟਰੀ ਦੇ ਵਿੱਚ ਇਹ ਅਦਾਕਾਰ ਆਡੀਅੰਸ ਦੇ ਵਿੱਚ ਇੱਕ ਅਲੱਗ ਪਹਿਚਾਣ ਰੱਖਦਾ ਹੈ, ਉੱਥੇ ਹੀ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਵੀ ਹਮੇਸ਼ਾ ਹੀ ਉਸਨੇ ਸਾਰਿਆਂ ਨੂੰ ਹੈਰਾਨ ਕੀਤਾ ਹੈ। ਉੱਥੇ ਜੇ ਆਪਾਂ ਉਸਦੀ ਲੇਟੈਸਟ ਅਪਡੇਟ ਦੀ ਗੱਲ ਕਰ ਲਈਏ ਤਾਂ ਹਾਲ ਹੀ ਦੇ ਵਿੱਚ ਉਹ ਆਪਣੀ ਫਿਲਮ ਦ ਗੋਟ ਲਾਈਫ ਨੂੰ ਲੈ ਕੇ ਖੂਬ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਸਿਨੇਮਾ ਘਰਾਂ ਦੇ ਵਿੱਚ ਲੱਗੀ ਇਹ ਫਿਲਮ ਬਹੁਤ ਖੂਬ ਕਮਾਈ ਕਰ ਰਹੀ ਹੈ। ਉੱਥੇ ਜਲਦ ਹੀ ਸਾਨੂੰ ਪ੍ਰਿਥਵੀ ਰਾਜ ਕੁਮਾਰਨ ਬੜੇ ਮੀਆਂ ਛੋਟੇ ਮੀਆਂ ਫਿਲਮ ਦੇ ਵਿੱਚ ਵੀ ਨਜ਼ਰ ਆਉਣਗੇ। ਇਸ ਤੋਂ ਇਲਾਵਾ ਵੀ ਕਈ ਫਿਲਮਾਂ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਜਿਸ ਦੇ ਚੱਲਦੇ ਹੀ ਉਹਨਾਂ ਨੂੰ ਮੁੰਬਈ ਏਅਰਪੋਰਟ 'ਤੇ ਸਪੋਟ ਕੀਤਾ ਗਿਆ। ਸਟਾਈਲਿਸ਼ ਅੰਦਾਜ਼ ਦੇ ਵਿੱਚ ਸਾਨੂੰ ਉਹ ਦੇਖਣ ਨੂੰ ਮਿਲੇ। ਆਓ ਸਭ ਤੋਂ ਪਹਿਲੇ ਦੇਖ ਲੈਂਦੇ ਹਾਂ ਪ੍ਰਿਥਵੀ ਰਾਜ ਸੁਕੁਮਾਰਨ ਦੀ ਇਹ ਸਪੋਟਡ ਵੀਡੀਓ। ਅਦਾਕਾਰ ਹੀ ਨਹੀਂ ਬਲਕਿ ਡਾਇਰੈਕਟਰ, ਪ੍ਰੋਡਿਊਸਰ ਅਤੇ ਪਲੇਬੈਕ ਸਿੰਗਰ ਵਜੋਂ ਵੀ ਸਾਨੂੰ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਬਿਹਤਰੀਨ ਕੰਮਾਂ ਨੂੰ ਉਹਨਾਂ ਦੀ ਆਡੀਅੰਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ ਅਤੇ ਹਮੇਸ਼ਾ ਹੀ ਆਪਣੀ ਅਦਾਕਾਰੀ ਦਾ ਜਲਵਾ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਬਿਖੇਰਦੇ ਹੋਏ ਨਜ਼ਰ ਆ ਜਾਂਦੇ ਨੇ। ਅਜਿਹਾ ਹੀ ਇੱਕ ਵਾਰ ਫਿਰ ਤੋਂ ਹੋ ਰਿਹਾ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਹਨਾਂ ਨੂੰ ਮੁੰਬਈ ਏਅਰਪੋਰਟ 'ਤੇ ਸਪੋਟ ਕੀਤਾ ਗਿਆ। ਇਸ ਸਮੇਂ ਸਾਨੂੰ ਪ੍ਰਿਥਵੀ ਰਾਜ ਸੁਕੁਮਾਰਨ ਸਟਾਈਲਿਸ਼ ਅੰਦਾਜ਼ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਉਹਨਾਂ ਦੀ ਇਹ ਵੀਡੀਓ ਆਉਂਦੇ ਹੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ ਹੈ ਅਤੇ ਹਰ ਕਿਸੇ ਵੱਲੋਂ ਖੂਬ ਪਸੰਦ ਵੀ ਕੀਤੀ ਜਾ ਰਹੀ ਹੈ। ਉੱਥੇ ਜੇ ਆਪਾਂ ਉਹਨਾਂ ਦੇ ਕੰਮ ਦੀ ਗੱਲ ਕਰ ਲਈਏ ਤਾਂ ਹਾਲ ਹੀ ਦੇ ਵਿੱਚ ਬੋਕਸ ਆਫਿਸ ਦੇ ਵਿੱਚ ਲੱਗੀ ਉਹਨਾਂ ਦੀ ਫਿਲਮ ਧਮਾਲ ਮਚਾ ਰਹੀ ਹੈ। ਤਾਂ ਦੱਸ ਦਈਏ ਕਿ ਅਦੂ ਜੀਵਤਮ ਦ ਗੋਟ ਲਾਈਫ 28 March ਨੂੰ ਸਿਨੇਮਾ ਘਰਾਂ ਦੇ ਵਿੱਚ ਆਈ ਅਤੇ ਦਰਸ਼ਕਾਂ ਦੇ ਦਿਲ ਅਤੇ ਦਿਮਾਗ ਦੇ ਉੱਪਰ ਛਾ ਗਈ। ਸਲਾਰ ਤੋਂ ਬਾਅਦ ਇੱਕ ਵਾਰ ਫਿਰ ਤੋਂ ਪ੍ਰਿਥਵੀ ਰਾਜ ਸੁਕੁਮਾਰਨ ਨੂੰ ਆਪਣੀ ਪਰਫਾਰਮੈਂਸ ਨੂੰ ਲੈ ਕੇ ਖੂਬ ਤਾਰੀਫਾਂ ਮਿਲ ਰਹੀਆਂ ਨੇ। ਬੇਨਿਆਮਿਨ ਦੁਆਰਾ ਲਿਖਿਤ ਗੋਟ ਡੇਜ਼ 'ਤੇ ਆਧਾਰਿਤ ਦ ਗੋਟ ਲਾਈਫ ਨੂੰ 80 crore ਰੁਪਏ ਦੇ ਬਜਟ ਦੇ ਵਿੱਚ ਬਣਾਇਆ ਗਿਆ ਸੀ। 4 ਦਿਨ ਦੇ ਕਾਰੋਬਾਰ ਨੂੰ ਦੇਖ ਕੇ ਲੱਗਦਾ ਹੈ ਕਿ ਜਲਦ ਹੀ ਫਿਲਮ ਆਪਣਾ ਬਜਟ ਨਿਕਾਲ ਲਵੇਗੀ। ਸ਼ਾਨਦਾਰ ਓਪਨਿੰਗ ਤੋਂ ਬਾਅਦ ਵੀਕਐਂਡ 'ਤੇ ਵੀ ਕਾਰੋਬਾਰ ਇਸ ਫਿਲਮ ਨੇ ਅੱਛਾ ਕੀਤਾ। ਕਰੀਬ 1 ਮਹੀਨੇ 'ਤੇ ਬੋਕਸ ਆਫਿਸ ਦੇ ਉੱਪਰ ਆਰ ਮਾਧਵਨ ਅਤੇ ਅਜੇ ਦੇਵਗਨ ਸਟਾਰਰ ਸ਼ੈਤਾਨ ਦਾ ਕਬਜ਼ਾ ਸੀ। 23 ਦਿਨ ਦੇ ਵਿੱਚ ਫਿਲਮ ਨੇ ਘਰੇਲੂ ਬੋਕਸ ਆਫਿਸ 'ਤੇ 137 crore ਰੁਪਏ ਦਾ ਕਾਰੋਬਾਰ ਕੀਤਾ। 29 ਮਾਰਚ ਨੂੰ ਸ਼ੈਤਾਨ
ਨੂੰ ਟੱਕਰ ਦੇਣ ਦੇ ਲਈ ਕਰੂ ਖੁਦੀ ਅਤੇ ਕਰੂ ਔਰ ਸ਼ੈਤਾਨ ਦੇ ਵਿੱਚ ਹੁਣ ਦਾ ਗੋਟ ਲਾਈਫ ਆਪਣੀ ਜਗ੍ਹਾ ਬਣਾਉਣ ਦੇ ਲਈ ਖੂਬ ਮਿਹਨਤ ਕਰ ਰਹੀ ਹੈ ਅਤੇ ਦਰਸ਼ਕਾਂ ਨੇ ਇਸ ਨੂੰ ਖੂਬ ਪਿਆਰ ਵੀ ਦਿੱਤਾ ਹੈ। ਉੱਥੇ ਹੀ ਸਾਨੂੰ ਜਲਦੀ ਹੀ ਪ੍ਰਿਥਵੀ ਰਾਜ ਸੁਕੁਮਰਨ ਆਉਣ ਵਾਲੀ ਫਿਲਮ ਬੜੇ ਮੀਆਂ ਛੋਟੇ ਮੀਆਂ ਦੇ ਵਿੱਚ ਵੀ ਨਜ਼ਰ ਆਉਣਗੇ। ਅਕਸ਼ੇ ਕੁਮਾਰ ਸਟਾਰਰ ਇਸ ਫਿਲਮ ਦੇ ਵਿੱਚ ਪ੍ਰਿਥਵੀ ਰਾਜ ਸੁਕੁਮਰਨ ਸਾਨੂੰ ਵਿਲਨ ਦੇ ਰੋਲ ਦੇ ਵਿੱਚ ਦੇਖਣ ਨੂੰ ਮਿਲਣਗੇ। ਅਕਸ਼ੇ ਕੁਮਾਰ ਦੇ ਨਾਲ ਨਾਲ ਸਾਨੂੰ ਇਸ ਫਿਲਮ ਦੇ ਵਿੱਚ ਟਾਈਗਰ ਸ਼ਰਾਫ, ਮਾਨੁਸ਼ ਢਿੱਲਰ, ਆਲਿਆ ਐਫ, ਸੋਨਾਕਸ਼ੀ ਸਿਨਹਾ, ਜਾਨਵੀ ਕਪੂਰ ਵਰਗੇ ਕਈ ਬਿਹਤਰੀਨ ਸਿਤਾਰੇ ਕੰਮ ਕਰਦੇ ਹੋਏ ਦਿਖਾਈ ਦੇਣਗੇ। ਇਸ ਨੂੰ 10 ਅਪ੍ਰੈਲ 2024 ਨੂੰ ਰਿਲੀਜ਼ ਕੀਤਾ ਜਾਵੇਗਾ। ਭਾਰਤ ਆਏ ਸਨ ਅਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਕਾਫੀ ਟਾਈਮ ਸਪੈਂਡ ਕੀਤਾ, ਹੋਲੀ ਦਾ ਤਿਉਹਾਰ ਮਨਾਇਆ ਅਤੇ ਹੁਣ ਵਾਪਸ ਉਹ ਦੋਨੋਂ ਪਰਤ ਰਹੇ ਨੇ। ਜਿਸ ਦੇ ਚਲਦੇ ਹੀ ਦੋਵਾਂ ਨੂੰ ਮੁੰਬਈ ਏਅਰਪੋਰਟ 'ਤੇ ਸਪੋਟ ਕੀਤਾ ਗਿਆ। ਇਸ ਦੌਰਾਨ ਆਪਣੀ ਬੇਟੀ ਨੂੰ ਸੀਨੇ 'ਤੇ ਲਗਾ ਪ੍ਰਿਯੰਕਾ ਚੋਪੜਾ ਦੀ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਖੂਬ ਵਾਇਰਲ ਹੋ ਰਹੀ ਹੈ। ਉੱਥੇ ਹੀ ਨਿਕ ਜੋਨਸ ਨੇ ਕਾਰ ਤੋਂ ਨਿਕਲਦੇ ਹੀ ਸਾਰਿਆਂ ਨੂੰ ਚੁੱਪ ਕਰੋ ਦਾ ਇਸ਼ਾਰਾ ਕੀਤਾ, ਜਿਸ ਕਰਕੇ ਇਹਨਾਂ ਦੋਵਾਂ ਦੇ ਹੀ ਜੈਸਟਰਸ ਨੇ ਇਸ ਵੀਡੀਓ ਨੂੰ ਹੋਰ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੱਤਾ ਹੈ। ਆਓ ਸਭ ਤੋਂ ਪਹਿਲੇ ਦੇਖ ਲੈਣਾ ਇਹਨਾਂ ਦੋਵਾਂ ਦੀ ਇਹ ਸਪੋਟਡ ਵੀਡੀਓ। ਵਾਪਸ ਆਪਣੇ ਘਰ ਨੂੰ ਚੱਲੇ ਨੇ। ਇਸ ਦੇ ਚਲਦੇ ਹੀ ਦੋਵਾਂ ਨੂੰ ਪੈਪਰਾਜ਼ੀ ਦੇ ਵੱਲੋਂ ਮੁੰਬਈ ਏਅਰਪੋਰਟ 'ਤੇ ਸਪੋਟ ਕੀਤਾ ਗਿਆ। ਸਟਾਈਲਿਸ਼ ਅੰਦਾਜ਼ ਦੇ ਵਿੱਚ ਦੋਵਾਂ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਪ੍ਰਿਯੰਕਾ ਅਤੇ ਨਿਕ ਏਅਰਪੋਰਟ 'ਤੇ ਆਪਣੀ ਗੱਡੀ ਤੋਂ ਉਤਰਦੇ ਸਨ ਨਜ਼ਰ ਆ ਸਕਦੇ ਨੇ, ਜਿੱਥੇ ਪੈਪਰਾਜ਼ੀ ਪਹਿਲਾਂ ਤੋਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਕਪਲ ਨੂੰ ਦੇਖ ਕੇ ਪੈਪਰਾਜ਼ੀ ਖੂਬ ਚਿੱਲਾਉਣ ਲੱਗਦੀ ਹੈ, ਜਿਸ ਨੂੰ ਦੇਖ ਕੇ ਨਿਕ ਸਾਰਿਆਂ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦੇ ਨੇ, ਪਰ ਪੈਪਰਾਜ਼ੀ ਕਿਤੇ ਸੁਣਨ ਵਾਲੀ ਸੀ। ਪ੍ਰਿਯੰਕਾ ਦੀ ਗੋਦ ਦੇ ਵਿੱਚ ਸੋ ਰਹੀ ਬੇਟੀ ਦੀ ਨੀਂਦ ਖਰਾਬ ਨਾ ਹੋਵੇ, ਇਸ ਕਰਕੇ ਉਹਨਾਂ ਨੇ ਪੈਪਰਾਜ਼ੀ ਨੂੰ ਚੁੱਪ ਕਰਨ ਦਾ ਇਸ਼ਾਰਾ ਕੀਤਾ ਸੀ, ਪਰ ਪੈਪਰਾਜ਼ੀ ਨੇ ਕਿਸੇ ਦੀ ਵੀ ਗੱਲ ਨਹੀਂ ਮੰਨੀ ਅਤੇ ਫਿਰ ਵੀ ਕਪਲ ਦੀ ਫੋਟੋਜ਼ ਅਤੇ ਵੀਡੀਓਜ਼ ਉਹ ਕਲਿੱਕ ਕਰਦੀ ਰਹੀ। ਗੱਡੀ ਤੋਂ ਉਤਰਦੇ ਸਮੇਂ ਬੇਟੀ ਮਾਲਤੀ ਨੂੰ ਸੀਨੇ ਦੇ ਨਾਲ ਲਗਾਏ ਇਹ ਪ੍ਰਿਯੰਕਾ ਚੋਪੜਾ ਦੀ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਖੂਬ ਵਾਇਰਲ ਹੋ ਰਹੀ ਹੈ। ਕਪਲ ਦਾ ਬੇਟੀ ਨੂੰ ਲੈ ਕੇ ਇਸ ਡੈਡੀਕੇਸ਼ਨ ਨੂੰ ਦੇਖ ਕੇ ਫੈਨਸ ਕਾਫੀ ਇੰਪ੍ਰੈਸ ਨੇ। ਕਮੈਂਟ ਦੇ ਵਿੱਚ ਕਈ ਲੋਕਾਂ ਨੇ ਪ੍ਰਿਯੰਕਾ ਦੀ ਖੂਬ ਤਾਰੀਫ ਵੀ ਕੀਤੀ ਹੈ। ਇੱਕ ਨੇ ਲਿਖਿਆ, ਇਸ ਵਧਦੇ ਨੈਨੀ ਕਲਚਰ ਦੇ ਵਿੱਚ ਪ੍ਰਿਯੰਕਾ ਦਾ ਆਪਣੀ ਬੇਟੀ ਨੂੰ ਗੋਦ ਦੇ ਵਿੱਚ ਇੰਝ ਚੱਕਣਾ ਕਾਫੀ ਅੱਛਾ ਲੱਗਾ। ਉੱਥੇ ਹੀ ਜੇ ਆਪਾਂ ਪ੍ਰਿਯੰਕਾ ਦੇ ਲੁੱਕ ਦੀ ਗੱਲ ਕਰ ਲੈਂਦੇ ਹਾਂ, ਤੁਹਾਨੂੰ ਉਹ ਵਾਈਟ ਕੋਟਸੈਟ ਪਹਿਨੇ ਨਜ਼ਰ ਆ ਸਕਦੀ ਹੈ। ਉੱਥੇ ਹੀ ਨਿਕ ਸਾਨੂੰ ਲੋਅਰ ਅਤੇ ਟੀ ਸ਼ਰਟ ਦੇ ਵਿੱਚ ਕਾਫੀ ਕੂਲ ਅੰਦਾਜ਼ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਬੋਬੀ ਦਿਓਲ ਹਾਲ ਹੀ ਦੇ ਵਿੱਚ ਆਪਣੀ ਹਰ ਇੱਕ ਅਪਡੇਟ ਕਰਕੇ ਸੁਰਖੀਆਂ ਦਾ ਹਿੱਸਾ ਬਣ ਜਾਂਦੇ ਨੇ। ਅਜਿਹਾ ਹੀ ਇੱਕ ਵਾਰ ਫਿਰ ਤੋਂ ਹੋ ਰਿਹਾ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਬੋਬੀ ਦਿਓਲ ਨੂੰ ਮੁੰਬਈ ਏਅਰਪੋਰਟ 'ਤੇ ਸਪੋਟ ਕੀਤਾ ਗਿਆ। ਸਟਾਈਲਿਸ਼ ਅੰਦਾਜ਼ ਦੇ ਵਿੱਚ ਸਾਨੂੰ ਬੋਬੀ ਦਿਓਲ ਦੇਖਣ ਨੂੰ ਮਿਲੇ ਅਤੇ ਇੱਕ ਵਾਰ ਫਿਰ ਤੋਂ ਉਹਨਾਂ ਦੇ ਸਟਾਈਲ ਦਾ ਜਲਵਾ ਹਰ ਕਿਸੇ ਨੂੰ ਦੀਵਾਨਾ ਬਣਾ ਗਿਆ। ਉੱਥੇ ਇਸ ਸਾਲ ਬੋਬੀ ਦਿਓਲ ਸਾਨੂੰ ਕਿਸ ਕਿਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ ਉਸ ਬਾਰੇ ਅੱਗੇ ਡਿਟੇਲ ਦੇ ਵਿੱਚ ਗੱਲ ਕਰਾਂਗੇ, ਪਰ ਆਓ ਸਭ ਤੋਂ ਪਹਿਲੇ ਦੇਖ ਲੈਂਦੇ ਹਾਂ ਬੋਬੀ ਦਿਓਲ ਦੀ ਇਹ ਸਪੋਟਡ ਵੀਡੀਓ। Thank you.
ਦਾ ਅਸਲੀ ਨਾਮ ਵਿਜੇ ਸਿੰਘ ਦਿਓਲ ਹੈ। ਅਸੀਂ ਉਹਨਾਂ ਨੂੰ ਮੁੱਖ ਤੌਰ ਤੇ ਬੋਬੀ ਦਿਓਲ ਦੇ ਨਾਮ ਤੋਂ ਹੀ ਜਾਣਦੇ ਹਾਂ। ਇੰਡੀਅਨ ਫਿਲਮ ਇੰਡਸਟਰੀ ਦੇ ਵਿੱਚ ਇੱਕ ਅਲੱਗ ਪਹਿਚਾਣ ਰੱਖਦੇ ਨੇ। ਤਾਂ ਦੱਸਦੇ ਕਿ ਬੋਬੀ ਦਿਓਲ ਨੇ ਇੱਕ ਲੰਬੇ ਦਹਾਕੇ ਤੱਕ ਇਸ ਇੰਡਸਟਰੀ ਦੇ ਵਿੱਚ ਕੰਮ ਕੀਤਾ ਅਤੇ ਉਸ ਤੋਂ ਬਾਅਦ ਅਚਾਨਕ ਹੀ ਇਸ ਇੰਡਸਟਰੀ ਤੋਂ ਉਹ ਗਾਇਬ ਹੋ ਗਏ। ਪਰ ਅਜਿਹਾ ਕਮਬੈਕ ਬੋਬੀ ਦਿਓਲ ਨੇ ਕੀਤਾ ਸ਼ਾਇਦ ਹੀ ਕੋਈ ਹੋਰ ਅਦਾਕਾਰ ਹੋਵੇਗਾ ਜਿਸਨੇ ਅਜਿਹਾ ਕਦੀ ਕਮਬੈਕ ਕੀਤਾ ਹੋਵੇ। ਉਸਨੇ ਅਜਿਹੀ ਪਹਿਚਾਣ ਸਾਰਿਆਂ ਦੇ ਦਿਲਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਇਮ ਕਰ ਲਈ ਕਿ ਹਰ ਕੋਈ ਉਸਦਾ ਦੀਵਾਨਾ ਬਣ ਗਿਆ ਅਤੇ ਬੋਬੀ ਦਿਓਲ ਤੋਂ ਇੱਕ ਨਵਾਂ ਨਾਮ ਉਸਨੂੰ ਮਿਲਿਆ, ਲੋਰਡ ਬੋਬੀ। ਲੋਰਡ ਬੋਬੀ ਦੇ ਲੁਕਸ ਹਮੇਸ਼ਾ ਹੀ ਸਾਰਿਆਂ ਦੇ ਵੱਲੋਂ ਕਾਫੀ ਪਸੰਦ ਕੀਤੇ ਜਾਂਦੇ ਨੇ। ਹਾਲ ਹੀ ਦੇ ਵਿੱਚ ਲੋਰਡ ਬੋਬੀ ਨੂੰ ਮੁੰਬਈ ਏਅਰਪੋਰਟ ਤੇ ਸਪੋਟ ਕੀਤਾ ਗਿਆ, ਆਲ ਬਲੈਕ ਲੁੱਕ ਦੇ ਵਿੱਚ ਦੇਖਣ ਨੂੰ ਮਿਲੇ। ਬਲੈਕ ਕਲਰ ਦੀ ਹੁੱਡੀ ਅਤੇ ਬਲੈਕ ਪੈਂਟਸ ਦੇ ਨਾਲ ਵਾਈਟ ਸਨੀਕਰਸ ਉਹਨਾਂ ਦੇ ਇਸ ਲੁੱਕ ਨੂੰ ਕਾਫੀ ਐਲੀਗੈਂਟ ਬਣਾ ਰਹੇ ਸਨ ਅਤੇ ਉਹਨਾਂ ਦੇ ਬਲੈਕ ਸ਼ੇਡਸ ਹਮੇਸ਼ਾ ਦੇ ਵਾਂਗ ਉਹਨਾਂ ਦੇ ਇਸ ਲੁੱਕ ਨੂੰ ਹਾਈਲਾਈਟ ਕਰ ਰਹੇ ਸਨ। ਉੱਥੇ ਜੇ ਆਪਾਂ ਉਹਨਾਂ ਦੀ ਆਉਣ ਵਾਲੇ ਕੰਮਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਜਲਦ ਹੀ ਫਿਲਮ ਕਾਂਗੂਆ ਦੇ ਵਿੱਚ ਸਨ ਨਜ਼ਰ ਆਣਗੇ। ਇਸ ਦੀ ਰਿਲੀਜ਼ ਡੇਟ ਦੀ ਹਜੇ ਅਨਾਊਂਸਮੈਂਟ ਨਹੀਂ ਕੀਤੀ ਗਈ ਪਰ ਕਿਹਾ ਜਾ ਰਿਹਾ ਹੈ ਕਿ ਇਸ ਨੂੰ 2024 ਦੇ ਵਿੱਚ ਰਿਲੀਜ਼ ਕਰ ਦਿੱਤਾ ਜਾਵੇਗਾ। ਇਸ ਦਾ ਡਾਇਰੈਕਸ਼ਨ ਸ਼ਿਵਾ ਕਾਰਨ ਨੇ 300 ਤੋਂ 350 ਕਰੋੜ ਦੇ ਬਜਟ ਦੇ ਵਿੱਚ ਬਣੀ ਇਸ ਫਿਲਮ ਦੇ ਵਿੱਚ ਬੋਬੀ ਦਿਓਲ ਤੋਂ ਇਲਾਵਾ ਸੂਰਿਆ, ਦਿਸ਼ਾ ਪਾਟਨੀ, ਰੈਡਨ ਕਿੰਗਲੇ, ਆਰੀਆ ਸ਼ਾਹ, ਯੋਗੀ ਬਾਬੂ ਵਰਗੇ ਕਈ ਬਿਹਤਰੀਨ ਕਲਾਕਾਰ ਕੰਮ ਕਰਦੇ ਹੋਏ ਦਿਖਾਈ ਦੇਣਗੇ। ਉੱਥੇ ਹੀ ਜਗੋਪਤੀ ਬਾਬੂ ਅਤੇ ਪ੍ਰਕਾਸ਼ ਰਾਜ ਹਮੇਸ਼ਾ ਦੇ ਵਾਂਗ ਸਾਊਥ ਫਿਲਮਾਂ ਦੇ ਵਿੱਚ ਆਪਣਾ ਜਲਵਾ ਦਿਖਾਉਣਗੇ। ਸਾਰੇ ਫੈਨਸ ਇਸ ਫਿਲਮ ਦਾ ਕਾਫੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਜਦੋਂ ਇੱਕ ਵਾਰ ਫਿਰ ਤੋਂ ਉਹ ਆਪਣੇ ਫੇਵਰੇਟ ਲੋਰਡ ਬੋਬੀ ਨੂੰ ਵੱਡੇ ਪਰਦੇ ਤੇ ਦੇਖ ਸਕਣਗੇ। ਬਾਲੀਵੁੱਡ ਪਾਲੀਵੁੱਡ ਦੀਆਂ ਕੁਝ ਖਾਸ ਖਬਰਾਂ ਅੱਜ ਦੇ ਲਈ ਸਪਾਈਸੀ ਰੀਲਸ ਦੇ ਵਿੱਚ ਇਹਨਾਂ ਹੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।